एक ओंकार सतगुर प्रसाद राम कली की वार राय बलवंड तथा सत्तै डूम आखी नाउ करता कादर करे क्यों बोल होवै जोखिम दै दे गुना सत भैन भराव हैं पारंगत दान प्रीम दै नानक राज चलाया सच कोट स्थानी नीम दै लहने धर्यों छत सिर कर सिफती अमृत पीम दै मत गुर आत्म देव दी खड़ग जोर प्रा कोय जी दै गुर चेले रह रास की नानक सलामत थीम दै शह टिका दितोस जीव वाहिगुरु जी का खालसा वाहिगुरु जी की फतेह। गुरु प्यारी सात संगत जीओ रामकली की वार जो भाई बलवंड जी अते भाई सत्ता जी तिन्हां दी रसना तो उच्चारण कीती हुई है जिसकी आपां लड़ीवार विचार आरंभ करन जा रहे हाँ। कल तक आपां इस वार दी बनतर बारे अते इस वार नू जिन्हां ने उच्चारण कीता है भाई बलवंड अते भाई सत्ता जी बारे विचार सांझे कीते सन कि उन्हां ने गुरु दे घर विच आण के किस तरह ये सुंदर शब्द उच्चारण किते किदां दा उन्हां दा गुरु दे घर नाल सांझ सी अटैचमेंट सी किदां गुरु दा प्यार उन्हां दी रसना तो डुल पैंदा सी ते किदां सबब बनिया उन्हां दा गुरु दरबार विच आउण दा। इन्हां बारे विचार आपां कल तक रल मिल के सांझी कर चुके हाँ। अज आपां वार दी जिहड़ी पहली पौड़ी है उदा पाठ बड़े प्यार नाल सरवण कीता है। जिहड़े स्रोते रोजाना सरवण कर रहे ने जां जिहड़े खोजी बिरती वाले स्रोते ने उहनां नाल तां आपां पहलां भी विचार सांझे कर चुके हाँ ते उहनां ने आप पढ़िया भी होएगा समझिया भी होएगा पर साडा फिर भी फर्ज बनता है कि असीं जिन्नी वार भी वार दी विचार आरंभ करिए भावें आपां आसा दी वार दी जिहड़ी विचार पहलां आरंभ कीती सी उहदे आरंभ विच भी आपां गल सांझी कीती सी कि कुल गुरु ग्रंथ साहिब जी दे विच 22 वारां ने 20 वारां ऐसियां ने जिहड़ियां सलोकां नाल आईयां ने पर 2 वारां ऐसियां ने जिहड़ियां सलोकां तो बिना है। एक आपां वार पहलां विचार कर चुके हाँ बसंत की वार जो गुरु पंजवें पातशाह जी की उच्चारण की हुई है उस वार दे विच भी सिर्फ 3 पौड़ियां ने सलोक कोई नहीं है वह गुरु अर्जन साहब जी की उच्चारण की है। एक वार रामकली राग दे अंदर भाई बलवंड जी ते भाई सत्ता जी की रसना तो उच्चारण की हुई है। ये 2 वारां ऐसिया ने जिहड़ियां सलोकों तो बिना ने सिर्फ पौड़ियां ही ने एक बसंत की वार उहदियां 3 पौड़ियां ते रामकली राग अंदर भाई बलवंड भाई सत्ता जी दियां ये 8 पौड़ियां ने। तो अज आपां साध संगत जी पहली पौड़ी का पाठ बड़े प्यार नाल सरवण किया है। यदा सरलेख है रामकली की वार रामकली राग अंदर ये वार उच्चारण की है। राय बलवंड जिवें आपां कल भी सांझे कीते सन विचार बलवंड उन्हां दा नाम है राय गुरु पंजवें पातशाह महाराज जी वालों उन्हां नूं खिताब मिलिया है तथा सत्तै डूमे आखी भाव बलवंड जी ते सत्ता जी वालों ये वार आखी गई है उच्चारण की हुई है। वैसे आम करके जदों भी कोई रचना आरंभ हुंदी है उस रचना का आम आपां वेखदे करता एको ही हुंदा है कोई कविता लिखता है तो उहदा करता एको ही हुंदा है पर ये विशेषता ही इस वार की यह है कि इस वार दे 2 करते ने। पहलियां 3 पौड़ियां भाई बलवंड जी दियां उच्चारण कीतियां हुई ने ते जिहड़ियां अखीर वालियां 5 पौड़ियां ने वो भाई सत्ता जी की रसना तो उच्चारण कीतियां हुई ने।
ਤੋ ਇਸ ਕਰਕੇ ਸਾਧ ਸੰਗਤ ਜੀ ਆਪਾਂ ਇਸ ਪੌੜੀ ਦੀ ਵਿਚਾਰ ਰਲ ਮਿਲ ਕੇ ਆਰੰਭ ਕਰਨੀ ਹੈ। ਪਹਿਲੀ ਪੌੜੀ ਜਿਸ ਵਿੱਚ ਭਾਈ ਬਲਵੰਡ ਜੀ ਨੇ ਬਹੁਤ ਸੁੰਦਰ ਸ਼ਬਦਾਂ ਵਿੱਚ ਇਸ ਗੱਲ ਨੂੰ ਬਿਆਨ ਕੀਤਾ ਹੈ, ਨਾਉ ਕਰਤਾ ਕਾਦਰ ਕਰੇ ਕਿਉਂ ਬੋਲ ਹੋਵੇ ਜੋ ਖੀਮਦਾ, ਜਿਹਦਾ ਨਾਮਣਾ ਉਹ ਅਕਾਲ ਪੁਰਖ ਵਾਹਿਗੁਰੂ ਆਪ ਉੱਚਾ ਕਰੇ। ਕਹਿੰਦੇ ਕਿਉਂ ਬੋਲ ਹੋਵੇ ਜੋ ਖੀਮਦੇ, ਕੋਈ ਬੋਲਾਂ ਨਾਲ, ਭਾਈ ਬਲਵੰਡ ਜੀ ਕਹਿੰਦੇ ਨੇ ਮੇਰੇ ਵਰਗਾ ਬੰਦਾ ਕੋਈ ਬੋਲਾਂ ਨਾਲ ਉਹਨੂੰ ਉੱਚਾ ਕਿੱਦਾਂ ਚੁੱਕ ਦੇਵੇਗਾ ਜਿਹਦਾ ਕਰਤਾ ਵਾਹਿਗੁਰੂ ਅਕਾਲ ਪੁਰਖ ਨੇ ਨਾਮਣਾ ਆਪ ਉੱਚਾ ਕੀਤਾ ਹੋਵੇ। ਉਹਨੂੰ ਭਲਾ ਕਿਸੇ ਦੇ ਬੋਲਾਂ ਦੀ ਜ਼ਰੂਰਤ ਹੈ ਵੀ ਕੋਈ ਬੋਲ ਬੋਲ ਕੇ ਉਹਦੇ ਬਾਰੇ ਉਹਦੀ ਵਡਿਆਈ ਕਰੇ। ਜਿਵੇਂ ਆਪਾਂ ਜਪ ਬਾਣੀ 'ਚ ਵੀ ਪੜ੍ਹਿਆ ਸੀ, ਮੰਨੇ ਕੀ ਗੱਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਤੋ ਇੱਥੇ ਭਾਈ ਬਲਵੰਡ ਜੀ ਕਹਿੰਦੇ ਨੇ ਨਾਉ ਕਰਤਾ, ਨਾਉ ਦਾ ਅਰਥ ਹੈ ਨਾਮਣਾ, ਨਾਮਣਾ ਮੀਨਿੰਗ ਇੱਜ਼ਤ ਵਡਿਆਈ। ਕਹਿਣਗੇ ਨਾਉ ਕਰਤਾ ਕਾਦਰ ਕਰੇ, ਜਿਹਦਾ ਨਾਮਣਾ, ਜਿਹਦੀ ਇੱਜ਼ਤ, ਜਿਹਦੀ ਵਡਿਆਈ ਕਰਤਾ ਕਾਦਰ ਆਪ ਉੱਚੀ ਕਰੇ। ਕਿਉਂ ਬੋਲ ਹੋਵੇ, ਕਿਉਂ ਬੋਲ ਹੋਵੇ ਦਾ ਅਰਥ ਹੈ ਕੋਈ ਆਪਣੇ ਬੋਲਾਂ ਨਾਲ, ਯਾਨੀ ਕਿ ਕਹੇ ਕਿ ਮੈਂ ਲਫਜ਼ ਬੋਲ ਕੇ ਉਹਦੀ ਵਡਿਆਈ ਕਰਾਂ। ਇਹ ਉਹਨੂੰ ਲੋੜ ਪੈਂਦੀ ਹੈ ਜਿਹਦੇ ਆਪਣੇ ਪੱਲੇ ਵਡਿਆਈ ਨਾ ਹੋਵੇ, ਉਹ ਕਈ ਵਾਰੀ ਦੂਜਿਆਂ ਕੋਲੋਂ ਵਡਿਆਈ ਕਰਾਉਣਾ ਚਾਹੁੰਦਾ। ਇਹਨੂੰ ਬਾਣੀ 'ਚ ਇੰਝ ਵੀ ਲਿਖਿਆ ਹੈ, ਰਸ ਕਸ ਆਪ ਸਲਾਹਣਾ ਇਹ ਕਰਮ ਮੇਰੇ ਕਰਤਾਰ। ਆਪਣੇ ਆਪ ਦੀ ਵਡਿਆਈ ਕਰਾਉਣੀ, ਆਪਣੇ ਆਪ ਦੀ ਤਾਰੀਫ ਕਰਾਉਣੀ, ਇਹ ਵਾਸਤਵ ਦੇ ਵਿੱਚ ਇੱਦਾਂ ਹੈ ਵੀ ਜਿਵੇਂ ਦੁਨਿਆਵੀ ਕਿਸੇ ਨੂੰ ਕੋਈ ਰਸ ਚਿੰਬੜਿਆ ਹੁੰਦਾ, ਇਹ ਵੀ ਇੱਕ ਰਸ ਹੈ। ਪਰ ਇੱਥੇ ਗੱਲ ਇਹ ਹੋ ਰਹੀ ਹੈ ਕਿ ਜਿਨ੍ਹਾਂ ਦਾ ਆਪਣਾ ਹੀ ਨਾਮਣਾ ਆਪਣੇ ਕੰਮਾਂ ਕਰਕੇ, ਕਿਉਂਕਿ ਜਿਹੜਾ ਵੱਡੇ ਨਾਲ ਜੁੜ ਕੇ ਖੁਦ ਵੱਡਾ ਬਣ ਗਿਆ, ਉਹਨੂੰ ਭਲਾ ਬੋਲਾਂ ਦੀ ਕੀ ਜ਼ਰੂਰਤ ਹੈ ਵੀ ਕੋਈ ਬੋਲ ਕੇ ਉਹਨਾਂ ਬਾਰੇ ਮਹਿਮਾ ਕਰੇ, ਕੋਈ ਵਡਿਆਈ ਕਰੇ। ਇੱਥੇ ਸ਼ਬਦ ਕਿੱਡਾ ਪਿਆਰਾ ਵਰਤਿਆ ਭਾਈ ਬਲਵੰਡ ਜੀ ਨੇ, ਨਾਉ ਕਰਤਾ ਕਾਦਰ ਕਰੇ ਕਿਉਂ ਬੋਲ ਹੋਵੇ ਜੋ ਖੀਮਦੇ। ਜਿਵੇਂ ਆਪਾਂ ਬਾਣੀ 'ਚ ਵੀ ਇਹ ਸ਼ਬਦ ਪੜ੍ਹਦੇ ਹਾਂ, ਜੇ ਸਭ ਮਿਲ ਕੇ ਆਖਣ ਪਾਹੇ, ਜੇ ਸਾਰੇ ਮਨੁੱਖ ਇੱਕ ਜ਼ੁਬਾਨ ਹੋ ਕੇ ਆਖਣ ਕਿ ਰੱਬ ਜੀ ਤੁਸੀਂ ਬਹੁਤ ਵੱਡੇ ਹੋ, ਗੁਰੂ ਜੀ ਤੁਸੀਂ ਬਹੁਤ ਵੱਡੇ ਹੋ, ਕਹਿੰਦੇ ਕਿ ਸਾਡੇ ਕਹਿਣ ਨਾਲ ਉਸਨੇ ਵੱਡੇ ਨਹੀਂ ਹੋਣਾ। ਅਤੇ ਜੇ ਸਾਰੇ ਲੋਕ ਇਕੱਠੇ ਹੋ ਕੇ ਕਹਿਣ ਰੱਬ ਜੀ ਤੁਸੀਂ ਬਹੁਤ ਛੋਟੇ ਹੋ, ਗੁਰੂ ਜੀ ਤੁਸੀਂ ਬਹੁਤ ਛੋਟੇ ਹੋ, ਤਾਂ ਕਿਸੇ ਦੇ ਕਹਿਣ ਨਾਲ ਉਹਨੇ ਛੋਟੇ ਨਹੀਂ ਹੋਣਾ, ਕਿਉਂਕਿ ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ, ਉਹਨੇ ਕਿਸੇ ਦੇ ਕਹਿਣ ਨਾਲ ਵੱਡੇ ਨਹੀਂ ਹੋਣਾ ਅਤੇ ਕਿਸੇ ਦੇ ਕਹਿਣ ਨਾਲ ਛੋਟੇ ਨਹੀਂ ਹੋਣਾ। ਇੱਦਾਂ ਹੀ ਇੱਥੇ ਭਾਈ ਬਲਵੰਡ ਜੀ ਕਹਿੰਦੇ ਨੇ ਨਾਉ ਕਰਤਾ ਕਾਦਰ ਕਰੇ, ਜਿਹਦਾ ਨਾਮਣਾ ਉਸ ਕਾਦਰ ਨੇ, ਕਰਤੇ ਨੇ ਆਪ ਉੱਚਾ ਕੀਤਾ, ਯਾਨੀ ਕਿ ਜਿਹੜਾ ਕਾਦਰ ਨਾਲ ਜੁੜ ਕੇ ਵੱਡਾ ਹੋ ਗਿਆ। ਕਿਉਂ ਬੋਲ ਹੋਵੇ ਜੋ ਖੀਮਦੇ, ਕੋਈ ਬੋਲਾਂ ਨਾਲ ਮੇਰੇ ਵਰਗਾ, ਭਾਈ ਬਲਵੰਡ ਜੀ ਕਹਿੰਦੇ ਨੇ ਮੇਰੇ ਵਰਗਾ ਕੋਈ ਆਪਣੇ ਬੋਲਾਂ ਨਾਲ ਉਹਦੇ ਰੁਤਬੇ ਨੂੰ ਬਿਆਨ ਕਰੇ, ਵੱਡਾ ਕਹਿਣ ਦੀ ਕੋਸ਼ਿਸ਼ ਕਰੇ, ਕਹਿੰਦੇ ਇਹ ਮੇਰੇ ਵੱਸੋਂ ਬਾਹਰ ਹੈ। ਕਹਿੰਦੇ ਦੇ ਗੁਣਾ, ਦੇ ਗੁਣਾ ਦਾ ਅਰਥ ਹੈ ਦੈਵੀ ਗੁਣ। ਦੇ ਗੁਣਾ ਸੱਤ ਭੈਣ ਭਰਾਵ ਹੈ, ਗੁਰੂ ਨਾਨਕ ਸਾਹਿਬ ਦੇ ਦੈਵੀ ਗੁਣ ਸਕੇ ਭੈਣ ਭਰਾ ਨੇ। ਹੁਣ ਧਿਆਨ ਨਾਲ ਸੁਣਿਓ ਗੱਲ, ਜਿਹੜੇ ਦੈਵੀ ਗੁਣ ਨੇ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਕੇ ਭੈਣ ਭਰਾ। ਜਿਵੇਂ ਆਪਾਂ ਗੱਲ ਪਹਿਲਾਂ ਵੀ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਰੀਰਕ ਰਿਸ਼ਤੇ ਨੇ, ਉਹਨਾਂ ਦੇ ਪਿਤਾ ਦਾ ਨਾਮ ਹੈ, ਉਹਨਾਂ ਦੀ ਮਾਤਾ ਦਾ ਨਾਮ ਹੈ, ਉਹਨਾਂ ਦੀ ਭੈਣ ਦਾ ਨਾਮ ਬੇਬੇ ਨਾਨਕੀ ਕਰਕੇ ਇਤਿਹਾਸ ਵਿੱਚ ਆਉਂਦਾ ਹੈ। ਪਰ ਇੱਥੇ ਗੱਲ ਉਹਨਾਂ ਦੇ ਆਤਮਿਕ ਜੀਵਨ ਦੀ ਹੋ ਰਹੀ ਹੈ, ਮਨ ਦੀ ਹੋ ਰਹੀ ਹੈ। ਕਹਿੰਦੇ ਜਿਹੜਾ ਉਹਨਾਂ ਦਾ ਮਨ ਦਾ ਪਰਿਵਾਰ ਹੈ, ਜਿਵੇਂ ਆਪਾਂ ਬਾਣੀ 'ਚ ਪਹਿਲਾਂ ਵੀ ਪੜ੍ਹਿਆ ਵੀ ਮਨ ਦਾ ਪਰਿਵਾਰ ਅਲੱਗ ਹੈ, ਤਨ ਦਾ ਪਰਿਵਾਰ ਅਲੱਗ ਹੈ। ਹੁਣ ਇੱਥੇ ਸ਼ਬਦ ਵਰਤਿਆ ਹੈ ਦੇ ਗੁਣਾ, ਦੇ ਗੁਣਾ ਦਾ ਅਰਥ ਹੈ ਦੈਵੀ ਗੁਣ। ਸੱਤ ਭੈਣ ਭਰਾਵ ਹੈ, ਦੈਵੀ ਗੁਣ ਜਿਹੜੇ ਆ, ਸੱਤ ਆਦਿਕ ਦੈਵੀ ਗੁਣ, ਸੱਚਾਈ ਆਦਿਕ ਦੈਵੀ ਗੁਣ ਜਿਹੜੇ ਰੱਬੀ ਗੁਣ ਨੇ, ਉਹ ਕੀ ਆ? ਭੈਣ ਭਰਾਵ ਹੈ, ਗੁਰੂ ਨਾਨਕ ਸਾਹਿਬ ਦੇ ਸਕੇ ਭੈਣ ਭਰਾਵ। ਹੁਣ ਸਕੇ ਭੈਣ ਭਰਾ, ਹੁਣ ਗੁਰੂ ਨਾਨਕ ਸਾਹਿਬ ਹੈ ਤਾਂ ਇਕੱਲੇ ਆ, ਇੱਕ ਭੈਣ ਵਾ ਬੀਬੇ ਨਾਨਕੀ, ਪਰ ਇੱਥੇ ਭਰਾ ਸ਼ਬਦ ਵਰਤਿਆ ਨਾਲ ਭੈਣ ਸ਼ਬਦ ਵੀ ਵਰਤਿਆ, ਵੀ ਦੈਵੀ ਗੁਣ ਉਹਨਾਂ ਦੇ ਮਨ ਦੇ ਸਕੇ ਭੈਣ ਭਰਾ ਨੇ। ਪਾਰੰਗਤ ਦਾਨ ਪੜੀਮ ਦਾ ਅਰਥ ਹੈ ਕਿ ਉਹ ਮਾਲਕ ਦੇ ਜਿਹੜੇ ਦੈਵੀ ਗੁਣ, ਰੱਬੀ ਗੁਣ, ਗੁਰੂ ਨਾਨਕ ਸਾਹਿਬ ਦੇ ਸਕੇ ਭੈਣ ਭਰਾ ਵਾ। ਕਹਿਣਗੇ ਇਹ ਉੱਚੀ ਅਵਸਥਾ, ਭਵ ਸਾਗਰ ਤੋਂ ਪਾਰ ਹੋਣ ਵਾਲੀ ਅਵਸਥਾ, ਬੁਰਾਈ ਤੋਂ ਬਚਣ ਵਾਲੀ ਅਵਸਥਾ ਜਿਹੜੀ ਹੈ ਉਹਨਾਂ ਦੇ ਕੋਲ ਹੈ। ਦਾਨ ਦਾ ਅਰਥ ਹੈ ਬਖਸ਼ਿਸ਼, ਜਿਹੜੀ ਬਖਸ਼ਿਸ਼ ਹੈ, ਅਤੇ ਪਾਰੰਗਤ ਦਾਨ ਦਾ ਅਰਥ ਹੈ ਪਾਰ ਲੰਘਣ ਵਾਲੀ ਆਤਮਕ ਅਵਸਥਾ, ਪਾਰ ਲੰਘਣ ਵਾਲੀ। ਕਹਿਣ ਲੱਗੇ ਇਹ ਉਹਨਾਂ ਕੋਲ ਰੱਬੀ ਗੁਣ, ਗੁਰੂ ਨਾਨਕ ਸਾਹਿਬ ਦੇ ਸਕੇ ਭੈਣ ਭਰਾ ਵਾ। ਨਾਨਕ ਰਾਜ ਚਲਾਇਆ, ਨਾਨਕ ਨੇ
ਇਹ ਰਾਜ ਧਰਮ ਇੱਕ ਐਸਾ ਪੈਦਾ ਕੀਤਾ, ਸੱਚ ਕੋਟ ਸੱਚ ਦਾ ਐਸਾ ਕਿਲ੍ਹਾ, ਕੋਟ ਦਾ ਅਰਥ ਹੈ ਕਿਲ੍ਹਾ, ਸੱਚ ਦਾ ਇੱਕ ਐਸਾ ਕਿਲ੍ਹਾ ਬਣਾਇਆ ਜਿਹਦੀਆਂ ਨੀਹਾਂ ਵਿੱਚ ਵੀ ਸੱਚ ਪੈਦਾ ਕੀਤਾ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਹੜਾ ਰਾਜ ਚਲਾਇਆ ਸੀ? ਉਹ ਸ਼ਬਦ ਦਾ ਰਾਜ ਸੀ, ਵਿਚਾਰਧਾਰਾ ਦਾ ਰਾਜ ਸੀ, ਜਿਹਦੇ ਬਾਰੇ ਭਾਈ ਗੁਰਦਾਸ ਜੀ ਨੇ ਇੰਝ ਵੀ ਲਿਖਿਆ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਨਿਰਮਲ ਪੰਥ ਭਾਵ ਮੈਲ ਤੋਂ ਰਹਿਤ ਦੁਨੀਆ ਨੂੰ ਸੱਚਾਈ ਵਾਲਾ ਰਾਹ ਵਿਖਾਇਆ। ਅਤੇ ਉਸ ਰਸਤੇ 'ਤੇ ਤੁਰਦਿਆਂ ਮੁਸ਼ਕਲਾਂ ਵੀ ਆਈਆਂ ਗੁਰਦੇਵ ਪਿਤਾ ਮਹਾਰਾਜ ਜੀ ਨੂੰ, ਬਹੁਤ ਔਕੜਾਂ ਵੀ ਆਈਆਂ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇਸ ਪ੍ਰਥਾਏ ਬਹੁਤ ਪਿਆਰੇ ਬਚਨ ਕਹੇ ਨੇ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸਰੀਰਕ ਤੌਰ 'ਤੇ ਦੁਨੀਆ 'ਤੇ ਆਉਂਦੇ ਨੇ, ਉਹਨਾਂ ਨੇ ਸੋਹਣੀ ਵਿਚਾਰਧਾਰਾ ਸਮਾਜ ਨੂੰ ਦਿੱਤੀ ਹੈ, ਤਾਂ ਵੇਖੋ ਉੱਥੇ ਸ਼ਬਦ ਕਿੱਡਾ ਪਿਆਰਾ ਵਰਤਿਆ, ਸਤਿਗੁਰੂ ਨਾਨਕ ਪ੍ਰਗਟਿਆ। ਹੁਣ ਉੱਥੇ ਜਨਮ ਸ਼ਬਦ ਨਹੀਂ ਲਿਖਿਆ, ਪ੍ਰਗਟਿਆ, ਭਾਵ ਗੁਰੂ ਨਾਨਕ ਸਾਹਿਬ ਇੱਕ ਫਿਲੋਸਫੀ ਹੈ, ਇੱਕ ਵਿਚਾਰਧਾਰਾ, ਇੱਕ ਸਿਧਾਂਤ ਹੈ ਵੀ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚੰਨ ਹੋਵਾ। ਜਿਉਂ ਜਿਉਂ ਹੀ ਗੁਰੂ ਨਾਨਕ ਸਾਹਿਬ ਜੀ ਦੀ ਇਹ ਸੱਚੀ ਸੁੱਚੀ ਵਿਚਾਰਧਾਰਾ ਸਮਾਜ ਵਿੱਚ ਪ੍ਰਗਟ ਹੁੰਦੀ ਗਈ, ਅਗਿਆਨਤਾ ਦੀ ਧੁੰਦ ਮਿਟਦੀ ਗਈ, ਸਮਾਜ ਵਿੱਚ ਚਾਨਣ ਹੁੰਦਾ ਗਿਆ, ਮਿੱਟੀ ਧੁੰਦ ਕਹਿੰਦੇ ਕਿ ਜਗ ਚਾਨਣ ਹੋਵੇ। ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਜਿਉਂ ਹੀ ਸੂਰਜ ਨਿਕਲਦਾ ਹੈ ਤਾਰੇ ਛੱਪ ਅੰਧੇਰ ਪਲੋਆ, ਤਾਰੇ ਛਿਪ ਜਾਂਦੇ ਨੇ, ਹਨੇਰ ਖਤਮ ਹੋ ਜਾਂਦਾ ਹੈ ਜਿਉਂ ਹੀ ਸੂਰਜ ਉਦੇ ਹੁੰਦਾ ਹੈ। ਹੁਣ ਇਹਦਾ ਅਰਥ ਇਹ ਨਹੀਂ ਵੀ ਤਾਰੇ ਦਿਨ ਵੇਲੇ ਨਹੀਂ ਹੁੰਦੇ, ਤਾਰੇ ਤਾਂ ਦਿਨ ਵੇਲੇ ਵੀ ਹੁੰਦੇ ਨੇ, ਪਰ ਸੂਰਜ ਦੀ ਰੌਸ਼ਨੀ ਦੇ ਸਾਹਮਣੇ ਤਾਰਿਆਂ ਦਾ ਕੋਈ ਪ੍ਰਭਾਵ ਨਹੀਂ ਹੈ। ਤਾਰੇ ਇੱਥੇ ਕੀ ਹੈ? ਪਖੰਡ, ਕਰਮਕਾਂਡ, ਇਹ ਦੁਨੀਆ 'ਤੇ ਇੱਦਾਂ ਹੀ ਰਹਿਣੇ ਆ, ਪਹਿਲਾਂ ਵੀ ਸੀ, ਹੁਣ ਵੀ ਆ, ਅੱਗੇ ਵੀ ਰਹਿਣਗੇ। ਫਰਕ ਇੰਨਾ, ਜਿਨ੍ਹਾਂ ਘਰਾਂ ਵਿੱਚ ਗਿਆਨ ਦਾ ਸੂਰਜ ਉਦੇ ਹੋ ਗਿਆ, ਉਹਨਾਂ 'ਤੇ ਇਹਨਾਂ ਤਾਰਿਆਂ ਦਾ ਪ੍ਰਭਾਵ ਨਹੀਂ ਪੈਣਾ। ਜਿਵੇਂ ਸੂਰਜ ਦੇ ਸਾਹਮਣੇ ਤਾਰਿਆਂ ਦੀ ਕੀ ਪਾਇਆ ਹੈ, ਤਾਰਿਆਂ ਦੀ ਕੀ ਪੇਸ਼ ਜਾਏਗੀ? ਉੱਥੇ ਸ਼ਬਦ ਵਰਤਿਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪੁਲੋਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ। ਜਿਵੇਂ ਸ਼ੇਰ ਜਦੋਂ ਬੁੱਕਦਾ ਹੈ, ਹਿਰਨਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਦਾ। ਤੁਸੀਂ ਵੇਖੋ ਸ਼ੇਰ ਬੁੱਕਦਾ ਨਾ, ਸ਼ੇਰ ਭਾਵੇਂ ਇੱਕ ਥਾਂ 'ਤੇ ਖਲੋ ਕੇ ਬੁੱਕ ਦੇਵੇ, ਸ਼ੇਰ ਗਰਜਦਾ ਵਾ ਅਤੇ ਹਿਰਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਦਾ। ਕਿਉਂਕਿ ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਕਹਿੰਦੇ ਕਿੱਡੀ ਕਮਾਲ ਦੀ ਗੱਲ ਹੈ ਵੀ ਜਦੋਂ ਸ਼ੇਰ ਬੁੱਕਦਾ ਅਤੇ ਹਿਰਨਾਂ ਦਾ ਧੀਰਜ ਟੁੱਟ ਜਾਂਦਾ। ਇੱਥੇ ਧੀਰ ਹਿਰਨਾ ਕੀ ਸੀ? ਪਖੰਡ, ਕਰਮਕਾਂਡ, ਅਗਿਆਨਤਾ। ਜਦੋਂ ਗੁਰੂ ਦਾ ਗਿਆਨ ਰੂਪੀ ਸੂਰਜ ਉਦੇ ਹੋਇਆ, ਸ਼ੇਰ ਦੀ ਗਰਜ ਗਿਆਨ ਨੇ ਮਾਰੀ, ਕਹਿੰਦੇ ਅਗਿਆਨਤਾ ਦੀਆਂ ਹਿਰਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਿਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਿਹੜਾ ਸੱਚ ਦਾ ਕਿਲ੍ਹਾ ਉਸਾਰਿਆ ਸੀ, ਸਥਾਣੀ ਦਾ ਅਰਥ ਹੈ ਤਾਕਤ ਵਾਲੀ, ਬਲ ਵਾਲੀ। ਹੁਣ ਇੱਥੇ ਜਿਹਦੀਆਂ ਨੀਹਾਂ 'ਚ ਸੱਚ ਪੈਦਾ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਇਹੋ ਵਜ੍ਹਾ ਸੀ ਕਿ ਉਸ ਸੱਚ ਦੇ ਪੈਰੋਕਾਰ ਜਦੋਂ ਹੁੰਦੇ ਗਏ, ਦੁਨੀਆ ਸਮਾਜ ਨਾਲ ਜੁੜਦਾ ਗਿਆ, ਇਸੇ ਕਰਕੇ ਤਾਂ ਗੁਰੂ ਨਾਨਕ ਸਾਹਿਬ ਨੂੰ ਇਹ ਸ਼ਬਦ ਕਹਿਣੇ ਪਏ, ਸੱਚ ਦਾ ਕਾਲ ਪੈ ਗਿਆ ਵਾ, ਕੂੜ ਵਰਤਿਆ ਕਲ ਕਾਲਖ ਬੇਤਾਲ ਵਾ, ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ, ਵੀ ਉਹ ਬੀਜ ਪੱਤ ਲੈ ਗਏ ਅਬ ਕਿਉਂ ਉਗਵੈ ਦਾਲ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ, ਵੀ ਧਰਮ ਤਾਂ ਖੰਭ ਲਾ ਕੇ ਉੱਡ ਗਿਆ, ਹੱਦ ਹੋ ਗਈ ਇੱਥੇ ਵੀ, ਇੱਥੇ ਤਾਂ ਧਰਮ ਹੀ ਵਾਧੂ ਸੀ। ਇਹਦਾ ਅਰਥ ਕੋਈ ਜੜਾਵਾਂ ਵਧਾ ਕੇ ਬੈਠਾ, ਉਹ ਆਪਣੇ ਆਪ ਨੂੰ ਧਰਮੀ ਨਹੀਂ ਸੀ ਮੰਨਦੇ ਕਿਤੇ, ਜਿਹੜੇ ਸਰੀਰ 'ਤੇ ਸਵਾਵਾਂ ਮਲ ਕੇ ਬੈਠੇ ਸੀ, ਜਿਹੜੇ ਗੁਫਾਵਾਂ ਭੋਰਿਆਂ 'ਚ ਬੈਠੇ ਸੀ, ਜਿਹੜੇ ਮੱਥੇ 'ਤੇ ਤਿਲਕ ਲਾ ਕੇ ਤੇੜ ਧੋਤੀਆਂ ਬੰਨ ਕੇ ਇੰਨੇ ਇੰਨੇ ਕਰਮਕਾਂਡ ਕਰ ਰਹੇ ਸੀ, ਕਿ ਉਹ ਧਰਮੀ ਨਹੀਂ ਸੀ? ਇੱਥੇ ਸ਼ਬਦ ਗੁਰੂ ਸਾਹਿਬ ਜੀ ਵਰਤ ਰਹੇ ਨੇ ਵੀ ਕਲ ਕਾਤੀ ਰਾਜੇ ਕਸਾਈ, ਧਰਮ ਕੀ ਜਿਹੜੇ ਰਾਜੇ ਲੋਕ ਸਨ ਉਹਨਾਂ ਨੇ ਝਟਕਈ ਦੀਆਂ ਦੁਕਾਨਾਂ ਪਾ ਲਈਆਂ ਸੀ ਵੀ ਉਹਨਾਂ ਨੂੰ ਕਸਾਈ ਕਹਿਣਾ ਪਿਆ ਮਹਾਰਾਜ ਨੂੰ, ਉਹ ਕੋਈ ਮੀਟ ਦੀ ਸ਼ੌਪ ਖੋਲ੍ਹ ਕੇ ਬੈਠੇ ਸੀ ਵੀ ਮਹਾਰਾਜ ਨੂੰ ਉਹਨਾਂ ਨੂੰ ਕਸਾਈ ਕਹਿਣਾ ਪਿਆ, ਵੀ ਉਹ ਬੱਕਰੇ ਸੂਰ ਕੋਈ ਮੁਰਗੇ ਬੱਕਰੇ ਵੇਚ ਰਿਹਾ ਸੀ ਵੀ ਮਹਾਰਾਜ ਨੂੰ ਕਸਾਈ ਕਹਿਣਾ ਪਿਆ ਉਹਨਾਂ ਨੂੰ, ਵਜ੍ਹਾ ਕੀ ਸੀ ਭਲਾ? ਹੁਣ ਤਾਂ ਸ਼ਬਦ ਵਰਤਿਆ ਕਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉੱਡ ਰਿਹਾ, ਧਰਮ 'ਤੇ ਖੰਭ ਲਾ ਕੇ ਉੱਡ ਗਿਆ, ਅਤੇ ਉੱਥੇ ਤਾਂ ਸਭ ਕੁਝ ਹੈਗਾ ਸੀ, ਉੱਥੇ ਤਾਂ ਕਾਜੀ ਵੀ ਹੈਗੇ ਸੀ, ਮੁਲਾਣੇ ਵੀ ਹੈਗੇ ਸੀ, ਫਿਰ ਜੋਗੀ ਵੀ ਹੈਗੇ ਸੀ, ਬ੍ਰਾਹਮਣ ਵੀ ਹੈਗੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉਹ ਜਨੇਊ ਪਾਉਣ ਆ ਰਿਹਾ, ਕਿ ਉਹਨਾਂ ਕੋਲ ਧਰਮ ਨਹੀਂ ਸੀ? ਇਹਦਾ ਅਰਥ ਉਹ ਧਰਮ ਨਹੀਂ ਸੀ, ਪਖੰਡ ਸੀ, ਕਰਮਕਾਂਡ ਸੀ। ਤੋ ਜਦੋਂ ਅਸੀਂ ਬਾਣੀ 'ਚੋਂ ਇਹ ਗੱਲਾਂ ਪੜ੍ਹਦੇ, ਹੁਣ ਇੱਥੇ ਸ਼ਬਦ ਵਰਤਿਆ ਨਾਨਕ, ਨਾਨਕ ਦੇ ਕੱਕੇ ਨੂੰ ਸਹਿਰੇ, ਨਾਨਕ ਨੇ ਇਹ ਕੌਣ ਕਹਿ ਰਹੇ ਨੇ? ਇਹ ਭਾਈ ਬਲਵੰਡ ਜੀ ਕਹਿ ਰਹੇ ਨੇ। ਇਹਦਾ ਅਰਥ ਉਹਨਾਂ ਨੇ, ਕਿਉਂਕਿ ਗੁਰੂ ਆਪਾਂ ਜਿਵੇਂ ਭੂਮਿਕਾ 'ਚ ਵਿਚਾਰ ਕਰ ਚੁੱਕੇ ਹਾਂ ਵੀ ਉਹ ਗੁਰੂ ਅੰਗਦ ਸਾਹਿਬ ਜੀ ਦੇ ਵਕਤ ਭਾਈ ਬਲਵੰਡ ਅਤੇ ਭਾਈ ਸੱਤਾ ਜੀ ਭਾਈ ਮਰਦਾਨਾ ਜੀ ਦੇ ਦੋਨਾਂ ਬੇਟਿਆਂ ਦੇ ਰਾਹੀਂ ਉਹ ਗੁਰੂ ਅੰਗਦ ਸਾਹਿਬ ਦੇ ਦਰਬਾਰ 'ਚ ਆਉਂਦੇ ਆ, ਅਤੇ ਗੁਰੂ ਅੰਗਦ ਸਾਹਿਬ ਦੇ ਵਿੱਚ ਦਰਬਾਰ 'ਚ ਆਣ ਕੇ ਉਹਨਾਂ ਨੇ ਬੜੀ ਮਹਿਮਾ ਸੁਣੀ,
ਗੁਰੂ ਨਾਨਕ ਸਾਹਿਬ ਜੀ ਦੇ ਪ੍ਰਚਾਰ ਦੌਰਿਆਂ ਦਾ ਸਾਰਾ ਗਿਆਨ ਉਹਨਾਂ ਨੇ ਗੁਰੂ ਅੰਗਦ ਸਾਹਿਬ ਜੀ ਦੇ ਕੋਲੋਂ ਲਿਆ ਵੀ ਕਿੱਦਾਂ ਕਿੱਦਾਂ ਗਏ, ਕਿੱਦਾਂ ਬਾਬਰ ਨੂੰ ਜਾਬਰ ਕਿਹਾ, ਕਿੱਦਾਂ ਇੱਥੇ ਮੱਲ ਅਖਾੜੇ ਤਿਆਰ ਹੋਏ, ਕਿੱਦਾਂ ਗੁਰੂ ਸਾਹਿਬ ਜੀ ਨੇ ਸੰਗਤ ਪੰਗਤ ਦਾ ਸਿਧਾਂਤ ਦਿੱਤਾ, ਕਿੱਦਾਂ ਲੰਗਰ ਚੱਲਿਆ ਗੁਰ ਸ਼ਬਦ ਵਾਲੀ ਗੱਲ ਕੀਤੀ, ਕਿੱਦਾਂ ਕੱਲਰ ਦੀ ਪੈਲੀ ਦੇ ਵਿੱਚ ਜਿਹੜੇ ਨੇ ਉਹ ਕਮਲ ਫੁੱਲ ਉਗਾ ਦਿੱਤੇ, ਫਸਲਾਂ ਪੈਦਾ ਕਰਤੀਆਂ, ਕਲਰਾਠੀ ਧਰਤੀ ਦੇ ਵਿੱਚ ਸੰਸਾਰ ਨੂੰ ਸੇਧ ਦਿੱਤੀ, ਸ਼ਬਦ ਦੀ ਵਿਚਾਰ ਬਖਸ਼ਿਸ਼ ਕੀਤੀ। ਤਾਂ ਜਿਹੜੇ ਦੈਵੀ ਗੁਣ, ਵੇਖੋ ਹੁਣ ਧਿਆਨ ਨਾਲ ਸੁਣਿਓ, ਜਿਹੜੇ ਦੈਵੀ ਗੁਣ ਗੁਰੂ ਨਾਨਕ ਸਾਹਿਬ ਦੇ ਸਕੇ ਭੈਣ ਭਰਾ ਵਾ, ਅਤੇ ਜੇ ਅਸੀਂ ਇਮਾਨਦਾਰੀ ਨਾਲ ਗੁਰੂ ਦੀ ਸਿੱਖਿਆ ਪ੍ਰਾਪਤ ਕਰਾਂਗੇ, ਉਹ ਦੈਵੀ ਗੁਣ ਸਾਡੇ ਵੀ ਸਕੇ ਭੈਣ ਭਰਾ ਬਣ ਜਾਣਗੇ। ਹੁਣ ਵੇਖੋ ਜਿਹੜਾ ਸਰੀਰਕ, ਜੇ ਸਰੀਰ ਦੀ ਗੱਲ ਕਰੀਏ ਨਾ, ਬੋਡੀ ਦੀ ਗੱਲ ਕਰੀਏ, ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਸਰੀਰਕ ਤੌਰ 'ਤੇ ਕਈ ਇਕੱਲੇ ਇਕੱਲੇ ਹੁੰਦੇ ਆ, ਕਿਸੇ ਦੀ ਕੋਈ ਭੈਣ ਨਹੀਂ ਹੁੰਦੀ, ਕਿਸੇ ਦਾ ਕੋਈ ਭਰਾ ਨਹੀਂ ਹੁੰਦਾ। ਤੁਸੀਂ ਵੇਖੋ ਸੰਸਾਰ 'ਤੇ ਕਈ ਆ ਇਕੱਲੇ ਇਕੱਲੇ, ਵੀ ਇਕੱਲਾ ਇਕੱਲਾ ਹੀ ਆ, ਨਾ ਭੈਣ ਆ ਅਤੇ ਨਾ ਕੋਈ ਭਰਾ ਵਾ। ਕਈ ਸੰਸਾਰ 'ਤੇ ਐਸੀਆਂ ਬੱਚੀਆਂ ਨੇ ਉਹਨਾਂ ਦਾ ਕੋਈ ਭਰਾ ਨਹੀਂ, ਇਕੱਲੀਆਂ ਭੈਣਾਂ ਹੀ ਨੇ ਜਾਂ ਇਕੱਲੀ ਬੇਟੀ ਹੈ। ਪਰ ਜਿਹੜੀ ਗੱਲ ਇੱਥੇ ਹੋ ਰਹੀ ਆ ਨਾ, ਇਹ ਜਿਹੜੇ ਦੈਵੀ ਗੁਣ ਭੈਣ ਭਰਾ ਹਰ ਇੱਕ ਦੇ ਬਣ ਸਕਦੇ ਆ। ਦੇਖੋ ਕਿੱਡੀ ਕਮਾਲ ਦੀ ਫਿਲੋਸਫੀ ਆ। ਮੰਨ ਲਓ ਹੁਣ ਇੱਕ ਬੰਦਾ, ਹੁਣ ਇੱਕ ਬੰਦੇ ਨੇ ਵਿਆਹ ਹੀ ਨਹੀਂ ਕਰਾਇਆ, ਮੰਨ ਲਓ, ਧਿਆਨ ਨਾਲ ਸੁਣਿਓ, ਉਹਦੇ ਗਾੜੀ ਬੱਚੇ ਵੀ ਹੈ ਨਹੀਂ, ਉੱਦਾਂ ਹੀ ਹੈ। ਫਿਰ ਜੇ ਉਹਨੇ ਵਿਆਹ ਨਹੀਂ ਕਰਾਇਆ ਤਾਂ ਤੁਸੀਂ ਸੋਚ ਕੇ ਵੇਖੋ ਵੀ ਗਾੜੀ, ਜੇ ਆਪਾਂ ਇਰਦ ਗਿਰਦ ਵੇਖੀਏ ਵੀ ਉਹਦੇ ਭਰਾ ਦੇ ਬੱਚੇ ਨੇ, ਉਹਦਾ ਉਹਦੇ ਭੈਣ ਭਰਾ ਹੈਗੇ ਨੇ। ਫਿਰ ਇਹ ਜਿਹੜੇ ਸ਼ਬਦ ਨੇ ਕਿੱਡੇ ਕਮਾਲ ਦੇ ਨੇ, ਵੀ ਜਿਹੜੇ ਦੈਵੀ ਗੁਣ ਭੈਣ ਭਰਾ ਵਾ ਨਾ, ਉਹ ਹਰ ਇੱਕ ਦੇ ਬਣ ਸਕਦੇ ਆ। ਜੇ ਸਰੀਰਕ ਤੌਰ 'ਤੇ ਆਪਾਂ ਵੇਖਾਂਗੇ ਤਾਂ ਸਰੀਰਕ ਤੌਰ 'ਤੇ ਮੰਨ ਲਓ ਜਿਹਦਾ ਕੋਈ ਭਰਾ ਹੈਗਾ ਜਾਂ ਕਿਸੇ ਦੀ ਕੋਈ ਭੈਣ ਹੈਗੀ ਆ, ਪਰ ਜਿਹੜਾ ਇਹ ਦੈਵੀ ਗੁਣਾਂ ਦੇ ਦੈਵੀ ਗੁਣ ਭੈਣ ਭਰਾ ਵਾ, ਇਹ ਹਰ ਇੱਕ ਦੇ ਬਣ ਸਕਦੇ ਆ। ਅਤੇ ਬਣ ਸਕਦੇ ਦਾ ਕੀ ਅਰਥ ਹੈ? ਹਰ ਇੱਕ ਦੇ ਅੰਦਰ ਪਏ ਹੋਏ ਨੇ। ਗੁਰੂ ਨਾਨਕ ਸਾਹਿਬ ਜੀ ਕੀ ਵਿਚਾਰ ਦੇ ਰਹੇ ਨੇ, ਕਾਹਦਾ ਰਾਜ ਚਲਾ ਰਹੇ ਨੇ, ਉਹ ਦੱਸ ਰਹੇ ਆ ਕਿ ਉਹ ਦੈਵੀ ਗੁਣ ਤੁਹਾਡੇ ਅੰਦਰ ਵੀ ਹੈਗੇ ਆ। ਤੁਸੀਂ ਕੀ ਕਰੋ, ਉਹਨਾਂ ਦੈਵੀ ਗੁਣਾਂ ਨੂੰ ਆਪਣੇ ਸਕੇ ਭੈਣ ਭਰਾ ਬਣਾ ਲਓ, ਸਾਂਝ ਪਾ ਲਓ, ਸੌਖੇ ਹੋ ਜਾਓਗੇ। ਹੁਣ ਤਾਂ ਹੀ ਬਾਣੀ 'ਚ ਸ਼ਬਦ ਵਰਤਿਆ ਸੀ ਨਾ, ਨਾਨਕ ਅਵਗੁਣ ਜਿੱਤੜੇ ਤੇਤੇ ਗਲੀ ਜੰਜੀਰ। ਜਿੰਨੇ ਅਵਗਣ ਨੇ ਉਨੀਆਂ ਜੰਜੀਰਾਂ, ਜੇ ਗੁਣ ਹੋਵਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਹੁਣ ਵੇਖੋ ਉੱਥੇ ਸ਼ਬਦ ਵਰਤਿਆ, ਜੇ ਗੁਣ ਹੋਵਣ ਤਾਂ ਕੱਟੀਆਂ। ਹੁਣ ਗੁਣਾਂ ਨੂੰ ਭਾਈ ਸੇ ਵੀਰ ਕਿਹਾ ਨਾ, ਭਾਈ ਆ ਅਤੇ ਤੇਰੇ ਵੀਰ ਆ, ਭਰਾ ਵਾ। ਹੁਣ ਜਿਹੜੇ ਦੈਵੀ ਗੁਣ ਆ ਸਾਡੇ ਭੈਣ ਭਰਾ ਵਾ, ਹੁਣ ਜਿਹੜੇ ਦੈਵੀ ਗੁਣ ਸਾਡੇ ਭੈਣ ਭਰਾ ਵਾ, ਉਹਨਾਂ ਨੂੰ ਅਸੀਂ ਨੇੜੇ ਨਹੀਂ ਲਾ ਰਹੇ। ਅਤੇ ਜਿਹੜੇ ਔਗਣ ਸਾਡੇ ਦੁਸ਼ਮਣ ਨੇ, ਜਿਹੜੇ ਚੋਰ ਨੇ, ਹੁਣ ਤੁਸੀਂ ਵੇਖੋ ਤੁਹਾਡਾ ਬੱਚਾ ਕਿਸੇ ਉਸ ਬੱਚੇ ਨਾਲ ਤੁਰਿਆ ਫਿਰਦਾ ਹੋਵੇ ਜਿਹੜਾ ਚੋਰ ਹੋਵੇ, ਤੁਹਾਨੂੰ ਪਤਾ ਹੋਵੇ, ਤੁਸੀਂ ਆਪਣੇ ਬੱਚੇ ਨੂੰ ਉਹਦੇ ਨਾਲ ਬਹਿਣ ਦਿਓਗੇ? ਤੁਹਾਡਾ ਤੁਸੀਂ ਚਾਹੋਗੇ ਤੁਹਾਡਾ ਬੱਚਾ ਵੀ ਚੋਰ ਬਣੇ, ਤੁਹਾਡਾ ਬੱਚਾ ਵੀ ਠੱਗ ਬਣੇ, ਤੁਹਾਡਾ ਬੱਚਾ ਵੀ ਲਟੇਰਾ ਬਣੇ? ਇੱਥੇ ਕੀ ਹੋ ਰਿਹਾ ਭਲਾ? ਇਸ ਦੇਹੀ ਅੰਦਰ ਪੰਚ ਚੋਰ ਵਸੇ, ਅਤੇ ਸਾਡੇ ਮਨ ਦਾ ਬਹਿਣਾ ਉੱਠਣਾ ਕਿਹਨਾਂ ਨਾਲ? ਚੋਰਾਂ ਨਾਲ। ਇੱਥੇ ਅਸੀਂ ਅੱਖਾਂ ਮੀਟ ਕੇ ਬੈਠੇ ਹੋਏ, ਅਸੀਂ ਕਦੀ ਆਪਣੇ ਮਨ ਨੂੰ ਸਮਝਾਇਆ ਵੀ ਉੱਠ ਇੱਥੋਂ, ਚੋਰਾਂ ਨਾਲ ਛੱਡ ਅਤੇ ਭਰਾਵਾਂ ਦੇ ਨਾਲ ਜਾ ਕੇ ਬਹਿ, ਭਰਾਵਾਂ ਨਾਲ ਬੈਠਿਆਂ ਸੋਭਾ ਪੈਂਦੀ ਆ, ਸੋਹਣੇ ਲੱਗੀਦੀ ਆ। ਤਾਂ ਹੀ ਤਾਂ ਆਖੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠੇ ਹਾਂ ਸੋਈ ਹੈ, ਸੱਜਣ ਦੇ ਕੋਲ ਬੈਠੇ ਹਾਂ, ਉਹ ਸੱਚੇ ਪਾਤਸ਼ਾਹ ਦੇ ਕੋਲ ਬੈਠੇ ਹਾਂ, ਸੋਹਣੇ ਲੱਗੀਦਾ ਸਭਨਾਂ ਦਾ ਵੇਸਾ। ਹੁਣ ਉੱਥੇ ਸ਼ਬਦ ਵਰਤਿਆ ਕਿ ਨਾਨਕ ਅਵਗੁਣ ਜੇਤੜੇ, ਹੇ ਨਾਨਕ ਜਿੰਨੇ ਅਵਗੁਣ ਤੇਤੇ ਗਲੀ ਜੰਜੀਰ, ਉਨੀਆਂ ਜੰਜੀਰਾਂ ਨੇ, ਉਨੀਆਂ ਹੀ ਫਾਹੀਆਂ ਨੇ, ਜੇ ਗੁਣ ਹੋਵਣ ਤਾਂ ਕੱਟੀਆਂ। ਇੱਥੇ ਸ਼ਬਦ ਵਰਤਾ ਦੇ ਗੁਣਾ, ਦੇ ਗੁਣਾਂ ਦਾ ਅਰਥ ਕਿ ਦੈਵੀ ਗੁਣ, ਸੱਤ ਭੈਣ ਭਰਾ ਹੈ। ਜਿਹੜੇ ਦੈਵੀ ਗੁਣ ਵਾ ਉਹ ਸਕੇ ਭੈਣ ਭਰਾ ਵਾ ਗੁਰੂ ਦੇ। ਕਹਿਣ ਲੱਗੇ ਉਹਨਾਂ ਦੈਵੀ ਗੁਣਾਂ ਦੇ ਸਿਰ 'ਤੇ ਕਹਿੰਦੇ ਨਾਨਕ ਰਾਜ ਚਲਾਇਆ, ਸੱਚ ਕੋਟ ਸਥਾਣੀ ਨਹੀਂ ਹੁੰਦੇ। ਨਾਨਕ ਨੇ ਇਹੋ ਜਿਹਾ ਧਰਮ ਇੱਕ ਪੈਦਾ ਕੀਤਾ, ਇਸੇ ਨੂੰ ਆਖਿਆ ਸੀ ਨਾਨਕ ਨਿਰਮਲ ਪੰਥ ਚਲਾਇਆ, ਐਸੀ ਧਰਮ ਦੀ ਵਿਚਾਰਧਾਰਾ ਦਿੱਤੀ ਇਸ ਦੁਨੀਆਂ ਨੂੰ। ਅਤੇ ਫਿਰ ਜਿਹੜਾ ਇਹਨੂੰ ਸਿੱਖਣ ਵਾਲਾ ਸੀ ਉਹਨੂੰ ਸਿੱਖ ਆਖਿਆ, ਸਟੂਡੈਂਟ ਆਖਿਆ। ਹੁਣ ਜਦੋਂ ਨਿਰਮਲ ਪੰਥ ਚਲਾਇਆ, ਉੱਥੇ ਹੁਣ ਕਈ ਕੁਐਸਚਨ ਕਰਦੇ ਆ, ਸਿੱਖ ਦਾ ਅਰਥ ਕੀ? ਸਿੱਖਿਆਰਥੀ, ਸਟੂਡੈਂਟ, ਜੰਮਦਾ ਹੀ ਸਿੱਖ ਹੈ ਬੰਦਾ, ਸਿੱਖਦੇ ਜੋ ਆਪਾਂ ਜੰਮਦੇ ਸਿੱਖ ਵਾਂ, ਰੋਜ਼ ਸਿੱਖਦੇ ਜਾਣਾ, ਸਹਿ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਨਿਤ ਨਿਤ ਰੋਜ਼ ਰੋਜ਼ ਸਿੱਖਦੇ ਜਾਓ ਆਪਣੇ ਗੁਰੂ ਦੇ ਉਪਦੇਸ਼ਾਂ ਨੂੰ, ਗੁਰੂ ਦੀਆਂ ਵਿਚਾਰਾਂ ਨੂੰ। ਤੋ ਦੇ ਗੁਣਾ ਸੱਤ ਭੈਣ ਭਰਾ ਹੈ, ਇਹ ਭਾਈ ਬਲਵੰਡ ਜੀ ਕਹਿ ਰਹੇ ਨੇ। ਹੁਣ ਭਾਈ ਬਲਵੰਡ ਜੀ ਵਰਗੇ ਮਹਾਨ ਵਿਅਕਤੀ, ਜਿਨ੍ਹਾਂ ਦੀ ਸੁਰਤ ਵਿੱਚੋਂ ਇਹ ਇਨਕਲਾਬੀ ਸ਼ਬਦਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਬਹੁਤ ਨੇੜਿਓਂ ਹੋ ਕੇ ਗੁਰੂ ਦੀ ਸ਼ਖਸੀਅਤ ਨੂੰ ਮਾਣਿਆ, ਵੇਖਿਆ, ਪਰਖਿਆ, ਫਿਰ ਜਾ ਕੇ ਇਹਨਾਂ ਸ਼ਬਦਾਂ ਨੂੰ ਆਪਣੀ ਸੁਰਤ ਵਿੱਚੋਂ ਉਹਨੇ ਜਨਮ ਦਿੱਤਾ, ਕਿੰਨੇ ਸੋਹਣੇ ਸ਼ਬਦ ਉਹਨਾਂ ਨੇ ਵਰਤੇ ਨੇ। ਕਹਿੰਦੇ ਦੇ ਗੁਣਾ ਸੱਤ ਭੈਣ ਭਰਾਵ ਹੈ, ਪਰੰਗਤ ਦਾਨ ਪੜੀਮਦ ਹੈ। ਕਹਿਣਗੇ
इस भवसागर तो पार लंघन वाली जिहड़ी आत्मक अवस्था है ना उहदा दान, दान मीनिंग की है बख्शिश, कहण लगे पड़ीम दे प्राप्त करन लई, कहण लगे नानक ने राज चलाया। कोट दा अर्थ है किला, हुण कोट इत्थे टैंके नूं औकड़ है, जिहड़े तुहाडे जो बाणी व्याकरण माड़ा मोटा थोड़ा बहुत पढ़ते हैं, जदों कोट दे टैंके नूं सिहारी आउंदा उह गिणती वाचक है करोड़ां, जदों कोट दा टैंका मुकता आएगा उत्थे किलियां दी गल होएगी, जदों कोट दे टैंक नूं औकड़ है एक वचन पुलिंग भाव किले की गल, एक कोट की गल है। हुण इत्थे शब्द वरत्या है नानक ने राज चलाया, राज चलाया, हुण किहड़ा राज चलाया सी, शब्द दा राज, ज्ञान दा राज, विचार दा राज, सिधांत दा राज। फिर उस राज जदों राज चलाया ना जिहड़े जिहड़े चंगे लगे ना फिर उहनां नूं नाल लैंदे गए, बेगमपुरा शहर को नाओ दुख अंदो नहीं ते ठाओ। साढ़े हुण की हो रहा भी इहनूं बेगमपुरा बनाउणा औखा है, बिल्डिंग दे बाहर बेगमपुरा लिखना सौखा है, कईआं ने गुरुद्वारे दे नाम बेगमपुरा रख दिता, कईआं ने कमरिया दे नाम बेगमपुरे रख दिता, जिवें सचखंड वासी नहीं आ, जिवें जदों असीं अवस्थावां दी गल करदे आ पंज खंडां दी गल करदे आ, जदों पंज खंड असीं जप बाणी च लड़ी वार पढ़दे आ जिहदे च सतगुरु जी ने धर्म खंड की गल की आ, ज्ञान खंड की गल की आ, श्रम खंड की गल की आ, कर्म खंड की गल की आ, सच खंड की गल की आ, वो सच खंड अवस्थावां ने साडियां, पड़ा है, स्टैप है। इदां ही गुरु पातशाह जी ने सोहणे मोती परोए साडे वास्ते, सोहणियां विचारां सानूं बख्शिश कीतियां ने कि इदां असीं अपनी जिंदगी च सच दा, इदां ही हुण बाहर कमरे के बाहर जिथे रात को महाराज के सरूप की सेवा करके रखी जाती उन्हूं कई कहणगे सचखंड निवास स्थान, भी भाई वो सचखंड बाणी तो इनू सचखंड कहा, जिथे कोई वकार फुरना ना आवे, जिथे जिथे सारे वकार जिवें आपां पिछे कहा बाबा बोलते ते कहां गए देही के संग रहते, सुरत माहे जो नृत्य करते कथा वार्ता कहते, गगन नगर एक बूंदना बरख है नाद कहां जो समाना, पार ब्रह्म परमेश्वर माधो परमहंस ले सदाना, जिथे एक भी माड़ा फुरना ना आवे उहनू सचखंड कहिंदे बाणी। असीं मरद तो बाद सचखंड वासी बनाउने, बाणियां दी जिउंदे सचखंड वासी बनना, हुण तुसीं जिउंदे जी बंदा इह कहे कि मैं तां सचखंड वासी बनना चाहुंदा, हुण जिहनूं नहीं बाणी दा पता उह ते हैरान होगा, अच्छा जी लोग आम साडे दिमाग च वड़े वड़े तुसीं बाबिआं दे पोस्टर वेखो जिहड़े उहनां दी बरसियां वेले बणाए जांदे सचखंड वासी फलाना फलाना, ओह भाई जिउंदे जी सचखंड वासी बनना, इत्थे नानक राज चलाया, नानक ने धर्म दा राज पैदा कीता, सच कोट सच दा किला स्थानी नीम दै, नीम दा अर्थ है नीह, नीह दे विच सच पैदा कीता ते सच दा एक किला बनाया। फिर अगे कहिंदे ने लैणे धरियोन छत सिर, फिर ये जड़ा बाबा लहणा जी जदों वो गुरु अंगद साहब बनते हैं, हुण भाई बलवंड जी राय बलवंड जी ये उन्होंने खिताब मिलिया सी जदों अपनी रसना तो उन्हां दी हजूरी विच ये शब्द गाउंदे आ पढ़ते आ विचारदे आ ते किन्ना आनंद आउंदा होएगा, किन्नी सोहणी गल, लैणे धरियोन, लैणे दे सिर दे उत्ते धरता छत सिर, कहदा गुरियाई दा छतर, शब्द दा छतर, कहण लगे कर सिफती अमृत पीवदै, बाबा लहणा जी गुरु अंगद साहब बन के वो सिफत दा अमृत पीते आ, ज्ञान दा अमृत पीते आ, जिन वडियाई तेरे नाम की ते रत्ते मन माहे, नानक अमृत एक है दूजा अमृत ना, सिफत दा वडियाई दा अमृत पीते आ, ते सिख ने रोजाना अमृत पीता, हुण कर सिफती अमृत पीवदै, सिफतां दा अमृत, ज्ञान दा अमृत, विचारां दा अमृत, कहिंदे मत गुरे आत्म देव दी, जिहड़ी गुरु की मत है ना, हुण ध्यान नाल सुणियो, मत गुरे आत्म देव दी, अकाल पुरख की बख्शिश कीती हुई मत रूप तलवार, मत गुरे आत्म देव दी, जिहड़ी अकाल पुरख वल्लों बख्शिश कीती हुई मत रूप तलवार वा, कहिंदे उहदे जोर नाल उहदे बल नाल की कीता वा, जिहड़ा अंदरला पहला जिवें तलवार नाल वढ दईदा ना किसे दा कोल धौण वला दिओ, किसे दी लत वढ दिओ, किसे दी बांह वढ दिओ, कहिंदे जिहड़ी गुरु अकाल पुरख की जिहड़ी मत रूप तलवार है ना उहदे जोर नाल उहदी ताकत नाल की कीता कि पहला अंदरला जीवन बाहर कढ़ता, वढ दिता टोटे करके, पहला जीवन किहदे विचों, बाबा लहणा जी दे विचों, ओड़ा वैष्णो देवी दे कोल गुरु बन के नचण वाला, जिहड़ा परिक्रमा करन वाला, जिहड़ा देवियां पूजन वाला, जिहड़ा अपनी नाल दे पैरोकारां नूं पब्लिक नूं नाल लै के ते वैष्णो देवी जाण वाला, वह सारा जीवन जिवें तलवार नाल नहीं वढ फट दईदा टोटे करके परां मरीदा चुके, कहिंदे इत्थे की होया लहणे धरियोन छत सिर कर सिफती अमृत पीवदै मत गुर आत्म देव दी,
ਆਤਮਦੇਵ ਦੀ ਭਾਵ ਅਕਾਲ ਪੁਰਖ ਦੀ ਬਖਸ਼ਿਸ਼ ਕੀਤੀ ਹੋਈ ਮਤ ਰੂਪ ਤਲਵਾਰ ਨਾਲ ਕੀ ਕੀਤਾ? ਖੜਗ ਜ਼ੋਰ, ਖੜਗ ਦਾ ਅਰਥ ਤਲਵਾਰ, ਜ਼ੋਰ ਦਾ ਅਰਥ ਤਾਕਤ, ਖੜਗ ਦੀ ਜ਼ੋਰ ਨਾਲ, ਖੜਗ ਦੀ ਤਾਕਤ ਨਾਲ। ਕਹਿੰਦੇ ਪ੍ਰਾਕੋਏ, ਪ੍ਰਾਕੋਏ ਜੀਦ ਹੈ, ਪ੍ਰਾਕੋਏ ਜੀ ਦਾ ਅਰਥ ਕੀ ਹੈ? ਜੀ ਵਿੱਚ ਤਬਦੀਲੀ ਲੈ ਆਉਂਦੀ, ਭਾਵ ਜਿੰਦ ਵਿੱਚ, ਮਨ ਵਿੱਚ ਚੇਂਜ ਆ ਗਿਆ। ਕੀ ਆ ਗਿਆ? ਜਿਹੜਾ ਪਹਿਲਾ ਜੀਵਨ ਸੀ ਨਾ, ਉਹ ਤਲਵਾਰ ਨਾਲ ਵੱਢ ਕੇ ਕੱਟ ਕੇ ਪਰਾਂ ਮਾਰਿਆ ਅਤੇ ਹਿਰਦਾ ਸਾਫ ਕਰਤਾ, ਇੱਕ ਨਵਾਂ ਜੀਵਨ ਟਿਕਾਇਆ। ਹੁਣ ਕਿਆ ਬਾਤ ਹੈ ਜੀ, ਇਹ ਬਾਬਾ ਭਾਈ ਬਲਵੰਡ ਜੀ ਜਦੋਂ ਇਹ ਸ਼ਬਦ ਉਚਾਰਨ ਕਰ ਰਹੇ ਆ। ਆਪਾਂ ਗੱਲ ਭੂਮਿਕਾ 'ਚ ਕਰ ਚੁੱਕੇ ਹਾਂ ਕਿ 1545 ਈਸਵੀ ਦੇ ਵਿੱਚ ਉਹ ਗੁਰੂ ਅੰਗਦ ਸਾਹਿਬ ਦੇ ਦਰਬਾਰ 'ਚ ਆਉਂਦੇ ਆ, ਉੱਤੋਂ ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਉਹਨਾਂ ਦੀ ਅਟੈਚਮੈਂਟ ਆ ਭਾਈ ਬਲਵੰਡ ਜੀ ਦੀ ਅਤੇ ਭਾਈ ਸੱਤਾ ਜੀ ਦੀ, ਦੋਵੇਂ ਜਾਣੇ। ਉਮਰ ਵੀ ਕੋਈ ਜ਼ਿਆਦਾ ਨਹੀਂ, 17 ਸਾਲ ਦੀ ਭਾਈ ਬਲਵੰਡ ਜੀ ਦੀ ਉਮਰ ਹੈ ਅਤੇ 15 ਸਾਲ ਦੀ ਆਜੂ ਭਾਈ ਸੱਤਾ ਜੀ ਦੀ, ਜਦੋਂ ਪਹਿਲੀ ਵਾਰ ਉਹ ਭਾਈ ਮਰਦਾਨਾ ਜੀ ਦੇ ਦੋਨਾਂ ਸਾਹਿਬਜ਼ਾਦੇ, ਦੋਨਾਂ ਬੇਟਿਆਂ ਦੇ ਰਾਹੀਂ ਉਹ ਗੁਰੂ ਅੰਗਦ ਸਾਹਿਬ ਦੇ ਦਰਬਾਰ 'ਚ ਆਉਂਦੇ ਆ। ਤੋ ਇਹਦਾ ਅਰਥ ਵੀ ਕਿੰਨੀ, ਇਹ ਥੋੜ੍ਹਾ ਵੀ ਉਹ ਰਾਤ ਆਏ ਅਤੇ ਸਵੇਰੇ ਉੱਠ ਕੇ ਉਹਨਾਂ ਨੇ ਇਹ ਗੱਲਾਂ ਲਿਖ ਦਿੱਤੀਆਂ, ਉਹਨਾਂ ਨੇ ਇਹ ਪਹਿਲਾਂ ਆਪਣੇ ਸੁਰਤ ਵਿੱਚ ਇਹ ਗੱਲਾਂ ਬਿਠਾਈਆਂ ਵਾ, ਉਹਨਾਂ ਨੇ ਗੁਰੂ ਦੇ ਸ਼ਬਦ ਦੀ ਸੰਗਤ ਕੀਤੀ ਆ, ਕੋਲ ਬੈਠ ਕੇ ਵਿਚਾਰਿਆ ਵੀ ਇੱਦਾਂ ਸਾਰਾ ਕੁਝ ਹੋਇਆ। ਹੁਣ ਆਏ ਗੁਰੂ ਅੰਗਦ ਸਾਹਿਬ ਜੀ ਦੇ ਵਕਤ ਆਓ, ਉਦੋਂ ਗੁਰੂ ਅੰਗਦ ਸਾਹਿਬ ਜੀ ਗੁਰਤਾ ਗੱਦੀ 'ਤੇ ਬਹਿ ਚੁੱਕੇ ਆ, ਕਿਉਂਕਿ 1539 ਵਿੱਚ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਉਂਦੇ ਆ। ਅਤੇ ਇਹਦਾ ਅਰਥ 1539 ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸਰੀਰ ਦੇ ਹੁੰਦਿਆਂ, ਕਿਉਂਕਿ ਆਪਾਂ ਇਸੇ ਪੌੜੀ ਦੇ ਅਖੀਰ ਦੇ ਵਿੱਚ ਪੜ੍ਹਾਂਗੇ ਵੀ ਇਹ ਨਹੀਂ ਵੀ ਗੁਰੂ ਨਾਨਕ ਸਾਹਿਬ ਦੇ ਸਰੀਰਕ ਤੌਰ 'ਤੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਬਾ ਲਹਿਣਾ ਜੀ ਨੂੰ ਜਿਹੜੀ ਆ ਉਹ ਗੁਰਿਆਈ ਦਿੱਤੀ ਗਈ ਆ, ਨਹੀਂ, ਆਪਣੇ ਸਰੀਰਕ ਤੌਰ 'ਤੇ ਹੁੰਦਿਆਂ ਉਹਨਾਂ ਨੇ ਗੁਰਿਆਈ 1539 ਈਸਵੀ ਦੇ ਵਿੱਚ ਦਿੱਤੀ ਹੈ। ਪਹਿਲੀ ਵਾਰ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਉਹ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਮਿਲਦੇ, ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਹੈ। ਕਰਤਾਰਪੁਰ ਵੀ ਦੋ ਨੇ, ਇੱਕ ਇਹ ਜਲੰਧਰ ਅਤੇ ਕਪੂਰਥਲੇ ਦੇ ਦਰਮਿਆਨ ਹੈ ਜਿਹੜਾ ਗੁਰੂ ਅਰਜਨ ਸਾਹਿਬ ਜੀ ਨੇ ਵਸਾਇਆ ਸੀ, ਅਤੇ ਇੱਕ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਹੈ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਸਾਇਆ ਸੀ। ਉੱਥੇ ਪਹਿਲੀ ਵਾਰ ਉਹ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ 1532 ਈਸਵੀ ਵਿੱਚ ਮਿਲਦੇ ਆ ਅਤੇ 7 ਸਾਲ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਰਹਿ ਕੇ ਵਿਚਾਰਾਂ ਸੁਣੀਆਂ, ਪ੍ਰਭਾਵਿਤ ਹੋਏ। ਅਤੇ ਉਹਨਾਂ 7 ਸਾਲਾਂ 'ਚ ਜਿਹੜੀ ਮਤ ਰੂਪ ਤਲਵਾਰ ਸੀ ਨਾ, ਜਿਹੜੀ ਗੁਰੂ ਦੀ ਮਤ, ਜਿੱਦਾਂ ਗੁਰ ਕੀ ਮਤ ਤੂੰ ਲੈ ਆਣੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ, ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਏ ਸਮਾਨਾ, ਇਹ ਬਾਣੀ। ਅੱਛਾ, ਕਮਾਲ ਦੀ ਗੱਲ ਹੈ, ਉਹ ਜਿਹੜੀ ਮਤ ਰੂਪ ਤਲਵਾਰ ਅੱਜ ਵੀ ਹੈਗੀ ਆ, ਉਹ ਮਤ ਰੂਪ ਤਲਵਾਰ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਕੋਲ ਹੈਗੀ ਆ, ਪਰ ਅਸੀਂ ਆਪਣਾ ਆਪ ਹਵਾਲੇ ਨਹੀਂ ਕਰਨਾ ਚਾਹੁੰਦੇ। ਅਸੀਂ ਥੋੜ੍ਹਾ ਚਾਹੁੰਦੇ ਵੀ ਸਾਡਾ ਪਹਿਲਾ ਜੀਵਨ ਕੱਟ ਵੱਢ ਕੇ ਅੰਦਰੋਂ ਕਰ ਦੇਵੇ, ਜਿਵੇਂ ਭਾਈ ਮੰਝ ਦਾ ਪਹਿਲਾ ਜੀਵਨ ਉਸ ਗਿਆਨ ਖੜਗ ਨਾਲ ਵੱਢ ਕੇ ਅੰਦਰੋਂ ਪਰਾਂ ਮਾਰਿਆ, ਅੰਦਰ ਦੀ ਕਬਰ ਜਦੋਂ ਢਹਿ ਗਈ ਅਤੇ ਫਿਰ ਗੁਰੂ ਦਾ ਸ਼ਬਦ ਅੰਦਰ ਟਿਕ ਗਿਆ। ਤਾਂ ਹੀ ਬਾਣੀ 'ਚ ਆਖਿਆ ਸੀ ਵਸਤੂ ਅੰਦਰ ਵਸਤੂ ਸਮਾਵੇ, ਦੂਜੀ ਹੋਵੇ ਪਾਸ। ਹੁਣ ਤੁਸੀਂ ਕਿਸੇ ਭਾਂਡੇ 'ਚ ਵਸਤੂ ਪਾਉਣੀ ਤਾਂ ਪਹਿਲੀ ਤਾਂ ਪਾਸੇ ਕਰਨੀ ਪਊਗੀ ਨਾ, ਫੇਰ ਜਾ ਕੇ ਵਸਤੂ ਨਵੀਂ ਜਾ ਕੇ ਟਿਕ ਗਈ। ਹੁਣ ਇੱਥੇ ਸ਼ਬਦ ਵਰਤਿਆ ਮਤ ਗੁਰੇ ਆਤਮਦੇਵ ਦੀ, ਖੜਗ ਜ਼ੋਰ ਪ੍ਰਾਕੋ ਜੀਦ ਹੈ। ਕਹਿੰਦੇ ਗੁਰ, ਗੁਰੂ ਨੇ ਚੇਲੇ ਰਹਿਰਾਸ ਕੀ, ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਹਿਣ ਲੱਗੇ, ਨਹੀਂ ਤਾਂ ਚੇਲੇ ਜਿਹੜੇ ਸੇਵਕ ਸੀ ਉਹ ਹੀ ਆਪਣੇ ਉਸਤਾਦ ਦੀਆਂ ਪਰਿਕਰਮਾ ਕਰਦੇ ਹੁੰਦੇ ਸੀ, ਪਰ ਪਹਿਲੀ ਵਾਰ ਹੋਇਆ ਜਿਸ ਗੁਰੂ ਨਾਨਕ ਸਾਹਿਬ ਅੱਗੇ ਸਾਰੇ ਵੱਡੇ ਵੱਡੇ ਸਿੱਧ ਲੰਮੇ ਪੈ ਕੇ ਝੁੱਕਿਆ, ਤਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਕਲਯੁੱਗ ਅੰਦਰ ਜੋਤ ਜਗਾਈ। ਕਹਿਣ ਲੱਗੇ ਅੱਜ ਕਮਾਲ ਦੀ ਗੱਲ, ਤੁਸੀਂ ਵੇਖੋ ਇਹ ਐਵੇਂ ਨਹੀਂ ਹੋਇਆ, ਇਹ ਐਵੇਂ ਨਹੀਂ ਹੋਇਆ, ਇਹਦੇ ਪਿੱਛੇ ਇੱਕ ਵਜ੍ਹਾ ਸੀ। ਜਦੋਂ ਅਸੀਂ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹਾਂ ਉਹ ਕਹਿੰਦੇ ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਕੌਲ ਕਮਾਈ, ਰੇਤ ਅੱਕ ਆਹਾਰ ਕਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਸੋਂ ਬਣਿਆ। ਇਹ ਬਾਬਾ ਪਹਿਲਾਂ ਸੱਚਖੰਡ ਨੌਨਿਤ ਨਾਮ ਗਰੀਬੀ ਪਾਈ, ਰੇਤ ਅੱਕ ਆਹਾਰ ਕਰ। ਹੁਣ ਰੇਤ ਅੱਕ ਆਹਾਰ ਕਰ ਦਾ ਅਰਥ ਕੀ? ਬਾਬੇ ਨੇ ਰੇਤ ਖਾਧੀ, ਅੱਕ ਖਾਧੇ, ਆਹਾਰ ਕਰ ਦਾ ਅਰਥ ਕੀ ਆ? ਕੌੜੇ ਕਸੈਲੇ ਭੋਜਨ ਵੇਲੇ ਖਾਣ ਲਈ, ਕਿਤੇ ਰੇਤਾਂ 'ਤੇ ਸੌਣਾ ਪਿਆ, ਕਿਤੇ ਰੋੜਾਂ 'ਤੇ ਸੌਣਾ ਪਿਆ। ਇਹ ਗੁਰੂ ਨਾਨਕ ਸਾਹਿਬ ਪ੍ਰਚਾਰ ਦੌਰਿਆਂ 'ਤੇ ਗਏ, ਸਭ ਤੋਂ ਔਖਾ ਤਾਂ ਦੁਨੀਆ 'ਤੇ ਕਿਸੇ ਦੇ ਵਿਚਾਰ ਬਦਲਣੇ, ਕੱਪੜਾ ਬਣਾ ਕੇ ਕਿਸੇ ਦੇ ਗਲ ਪਾਉਣਾ ਬੜਾ ਸੌਖਾ ਹੈ, ਕਿਸੇ ਨੂੰ ਇੱਟਾਂ ਦਾ ਘਰ ਬਣਾ ਕੇ ਦੇਣਾ ਬੜਾ ਸੌਖਾ ਹੈ, ਪਰ ਸਭ ਤੋਂ ਕਠਿਨ ਕੰਮ ਸੀ ਕਿਸੇ ਦਾ ਵਿਚਾਰ ਚੇਂਜ ਕਰਨਾ, ਉਹ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ। ਸੋਚ ਬਦਲੀ ਅਗਲੇ ਦੀ ਜਦੋਂ ਵਿਚਾਰ ਦਿੱਤੇ, ਦੁਨੀਆ ਨੇ ਵਿਚਾਰ, ਜਿਹੜਾ ਬੰਦਾ ਪੁਲਿਸ ਦੀ ਕੁੱਟ ਖਾ ਕੇ ਵੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਮੈਂ ਚੋਰੀ ਕੀਤੀ ਹੈ, ਸ਼ਬਦ ਨੇ ਇਹੋ ਜਿਹਾ ਅੰਦਰ ਦਾ ਚੋਰ ਮਾਰਿਆ, ਆਪ ਹੀ ਕਹਿਣ ਲੱਗ ਪਿਆ ਮੈਂ ਗੁਨਾਹ ਕੀਤਾ ਜੀ।
ਵੱਢ ਫੱਟ ਕੇ ਪਰਾਂ ਮਾਰਿਆ। ਆਪ ਹੀ ਸੈਂਕੜੇ ਇਹੋ ਜਿਹੇ ਇਨਸਾਨ ਪੈਦਾ ਹੋ ਗਏ ਜਿਹੜੇ ਗੁਰੂ ਦੀ ਸਿੱਖਿਆ ਵਿਚਾਰਧਾਰਾ ਲੈ ਕੇ ਆਪਣਾ ਜੀਵਨ ਚੇਂਜ ਕਰਦੇ। ਹੁਣ ਇੱਥੇ ਸ਼ਬਦ ਵਰਤਿਆ ਸੀ ਵੀ ਬਾਬੇ ਨੇ ਜਦੋਂ ਪ੍ਰਚਾਰ ਕੀਤਾ ਤਾਂ ਹੀ ਤਾਂ ਘਰ ਘਰ ਬਾਬਾ ਗਾਵੀਏ। ਉਹ ਕਿੱਦਾਂ ਗਾਇਆ ਜਾਂਦਾ ਸੀ? ਵੱਖਰੀ ਗੱਲ ਹੈ ਕਿ ਇਹੋ ਜਿਹੀ ਵਾਹ ਵਗੀ ਹੈ ਕਿ ਅਸੀਂ ਉਸ ਬਾਬੇ ਨੂੰ ਛੱਡ ਕੇ ਆਪਣੇ ਬਾਬੇ ਲੈ ਕੇ ਬਹਿ ਗਏ। ਉਹ ਬਾਬਾ ਦੇ ਵਿੱਚੋਂ ਗਵਾ ਸੀ ਗਿਆ ਜਿਹੜਾ ਬਾਬਾ ਸਾਡਾ ਸਾਰਿਆਂ ਦਾ ਸਾਂਝਾ ਸੀ। ਘਰ ਘਰ ਬਾਬਾ ਗਾਵੇ, ਅੱਜ ਕਿਹੜਾ ਬਾਬਾ ਘਰ ਘਰ, ਕਿੰਨਿਆਂ ਘਰਾਂ 'ਚ ਬਾਬਾ ਨਾਨਕ ਗਾਇਆ ਜਾ ਰਿਹਾ? ਮਾਫ਼ ਕਰਨਾ, ਬਹੁਤ ਹੈ ਹੁਣ ਤਾਂ ਗੁਰੂ ਨਾਨਕ ਸਾਹਿਬ ਉਹੀ ਭੁੱਲ ਗਿਆ। ਬਹੁਤ ਦਿਨ 'ਚ ਕਹਿੰਦੇ ਨੇ ਬਾਬਿਆਂ ਦੀ ਕਿਰਪਾ, ਕਿਹੜੇ ਬਾਬਿਆਂ ਦੀ? ਫਲਾਣੇ ਬਾਬਿਆਂ ਦੀ ਕਿਰਪਾ ਜੀ, ਉਹ ਕਿਰਪਾ ਜੀ, ਫਲਾਣੇ ਬਾਬਿਆਂ ਦੀ ਕਿਰਪਾ। ਇਸ ਲਈ ਮਾਫ਼ ਕਰਨਾ ਸੀ ਜੇ ਆਪਣੇ ਆਪਣੇ ਬਾਬੇ ਬਣਾ ਕੇ ਬਹਿ ਗਏ। ਜਿਹੜਾ ਘਰ ਘਰ ਬਾਬਾ ਗਾਵੀਏ, ਜਹਰ ਪੀਰ ਜਗਤ ਗੁਰ ਬਾਬਾ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਬਾਬਾ ਸੀ, ਜਿਹਦੇ ਜਿਹਨੇ ਐਸੀ ਵਿਚਾਰਧਾਰਾ ਦੇ ਕੇ ਉਸ ਤਲਵਾਰ ਨਾਲ, ਮੱਤ ਰੂਪੀ ਤਲਵਾਰ ਨਾਲ ਬਾਬੇ ਲਹਿਣੇ ਦੇ ਅੰਦਰੋਂ ਪਹਿਲਾ ਜੀਵਨ ਕੱਢ ਕੇ ਪਰਾਂ ਕੀਤਾ। ਲਹਿਣੇ ਸੇ ਅੰਗਦ ਅਤੇ ਅੰਗਦ ਸੇ ਅੱਲਾ ਕਰ ਦਿਆ। ਫਿਰ ਐਵੇਂ ਥੋੜ੍ਹਾ ਬਾਬੇ ਲਹਿਣੇ ਨੇ, ਗੁਰੂ ਅੰਗਦ ਸਾਹਿਬ ਬਣਨ ਤੋਂ ਬਾਅਦ ਇਹ ਗੱਲ ਕਹੀ ਸੀ। 63 ਸਲੋਕ ਨੇ ਉਹਨਾਂ ਦੇ, ਗੁਰੂ ਅੰਗਦ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ 63 ਸਲੋਕ ਨੇ। ਉਹਨਾਂ ਸਲੋਕਾਂ ਦਾ ਪਾਠ ਕਰੀਏ ਨਾ। ਉਹਨਾਂ ਸਲੋਕਾਂ ਵਿੱਚ ਸਲੋਕ ਹੈ, ਕਿਸ ਹੀ ਕੋਈ ਕੋਏ, ਕਿਸੇ ਨੂੰ ਕਿਸੇ 'ਤੇ ਭਰੋਸਾ, ਕਿਸੇ ਨੂੰ ਕਿਸੇ 'ਤੇ ਭਰੋਸਾ। ਇਹਦਾ ਅਰਥ ਉਹਨਾਂ ਨੇ ਆਪਣੇ ਜੀਵਨ ਦੀ ਵਿਆਖਿਆ ਕੀਤੀ ਕਿ ਮੈਨੂੰ ਵੀ ਇੰਝ ਹੀ ਸੀ ਜਿਵੇਂ ਅੱਜ ਲੋਕਾਂ ਨੂੰ ਆ। ਕਿਸ ਹੀ ਕੋਈ ਕੋਏ ਮੰਝਣ ਮਾਣੀ ਇੱਕ ਤੋਂ, ਕਿਉਂ ਨਾ ਮਰੀਜ਼ਾ ਰੋਏ ਜਾਂ ਲੱਗ ਚਿੱਤ ਨਾ ਹੋਏ। ਹੁਣ ਇੱਥੇ ਸ਼ਬਦ ਵਰਤਿਆ ਗੁਰ, ਗੁਰੂ ਨੇ ਚੇਲੇ ਰਹਾ ਰਾਸ ਕੀ ਬਾਬਾ ਲਹਿਣਾ ਦੀ ਪਰਿਕਰਮਾ ਕੀਤੀਆਂ, ਸ਼ਬਦ ਦੀ ਪੋਥੀ ਰੱਖੀ ਅੱਗੇ। 15-15 ਦੀਆਂ 15 ਭਗਤਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਮੌਜੂਦ ਹੈ ਅਤੇ ਆਪਣੀ ਬਾਣੀ ਉਹਨਾਂ ਦੀ। ਗੁਰ ਚੇਲੇ ਰਹਿ ਰਾਸ ਕੀ, ਰਹਿ ਰਾਸ ਦਾ ਅਰਥ ਕੀ ਹੈ? ਨਮਸਕਾਰ ਕੀਤੀ, ਅਰਦਾਸ ਕੀਤੀ, ਪ੍ਰਕਰਮਾ ਕੀਤੀ। ਕਹਿਣ ਲੱਗੇ ਨਾਨਕ, ਨਾਨਕ ਨੇ ਸਲਾਮਤ ਥੀਮ ਦੇ, ਸਲਾਮਤ ਥੀਮ ਦਾ ਅਰਥ ਕੀ ਆ? ਆਪਣੇ ਸਲਾਮਤ ਹੁੰਦੇ ਹਾਂ, ਅਜੇ ਆਪ ਸਲਾਮਤ ਵਾ। ਇਹ ਥੋੜ੍ਹਾ ਵੀ ਜਿਵੇਂ ਦੁਨਿਆਵੀ ਡੇਰੇਦਾਰ ਬਾਬਾ ਮਰ ਜਾਂਦਾ ਮਗਰੋਂ ਪੱਗ ਤੋਂ ਲੜਾਈਆਂ ਪੈ ਜਾਂਦੀਆਂ, ਹਜੇ ਹੁੰਦਾ ਇੱਦਾਂ ਹੀ ਹੈ। ਬਾਬਾ ਮਰ ਜਾਂਦਾ ਵਾ, ਬਾਬਾ ਚੜ੍ਹਾਈ ਕਰ ਜਾਂਦਾ ਵਾ ਅਤੇ ਮੁੜ ਕੇ ਉਹ ਨਿਕਟ ਵਰਤੀ ਉਹਦੇ ਸਿਰ 'ਤੇ, ਇੱਕ ਤਾਂ ਪੱਗ ਉਹ ਆਪ ਬੰਨਦੇ ਆ ਸਹਿਮਤੀ ਨਾਲ ਮਰਨ ਤੋਂ ਬਾਅਦ, ਅਤੇ 3-4 ਮੜਾਸਾ ਉੱਦਾਂ ਹੀ ਸਿਰ 'ਤੇ ਮਾਰ ਲੈਂਦੇ ਆ। ਇੱਥੇ ਗੁਰੂ ਨਾਨਕ ਸਾਹਿਬ ਆਪਣੇ ਹੁੰਦੇ ਆ, ਆਪਣੇ ਹੁੰਦੇ ਆ। ਨਾਨਕ ਸਲਾਮਤ ਥੀਮ ਦੇ, ਆਪਣੇ ਸਲਾਮਤ ਹੁੰਦੇ ਆ, ਬਾਣੀ ਦੀ ਪੋਥੀ ਦੇ ਕੇ ਬਾਬਾ ਲਹਿਣਾ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ। ਸ਼ਹਿ ਟਿੱਕਾ, ਸ਼ਹਿ ਨੇ ਟਿੱਕਾ ਦਿੱਤਾ, ਕਾਹਦਾ? ਸ਼ਬਦ ਦਾ ਟਿੱਕਾ ਦਿੱਤਾ, ਤਾਂ ਹੀ ਇਹਨੂੰ ਟਿੱਕੇ ਦੀ ਵਾਰ ਵੀ ਕਹਿੰਦੇ ਆ। ਇਹ ਜਿਹੜੀ ਭਾਈ ਸੱਤਾ ਬਲਵੰਡ ਜੀ ਦੀ ਵਾਰ ਹੈ ਰਾਮਕਲੀ ਰਾਗ, ਇਹਨੂੰ ਟਿੱਕੇ ਕੀ ਵਾਰ ਵੀ ਕਹਿੰਦੇ, ਤਾਂ ਕਿਉਂਕਿ ਇਸ ਵਾਰ ਦੇ ਵਿੱਚ ਪੂਰੀ ਗੁਰਿਆਈ ਦਾ ਕਿੱਦਾਂ ਕਿੱਦਾਂ ਅੱਗੇ ਚੱਲਦਾ ਗਿਆ ਇਹ ਸਾਰਾ ਰੂਪ ਅੱਗੇ ਪੇਸ਼ ਕੀਤਾ, ਪੂਰੀ ਬਣਤਰ ਸੋਹਣੇ ਤਰੀਕੇ ਨਾਲ ਪੇਸ਼ ਕੀਤੀ ਹੋਈ ਹੈ। ਸ਼ਹਿ ਟਿੱਕਾ ਦਿੱਤੋਸ ਜੀਵਦ ਹੈ, ਸ਼ਹਿ ਨੇ ਟਿੱਕਾ ਦਿੱਤਾ, ਗੁਰਿਆਈ ਦੀ ਜ਼ਿੰਮੇਵਾਰੀ ਦਿੱਤੀ, ਜੀਵਦ ਹੈ ਭਾਵ ਆਪਣੇ ਸਰੀਰ ਦੇ ਹੁੰਦਿਆਂ। ਸਤਸੰਗ ਜੀ, 966 ਨੰਬਰ ਅੰਕ ਤੋਂ ਇਹ ਵਾਰ ਆਰੰਭ ਹੁੰਦੀ ਹੈ। ਇਹਦੀ ਆਪਾਂ ਨਾਲ ਨਾਲ ਪਾਠ ਕਰਦੇ ਜਾਣਾ, ਨਾਲ ਨਾਲ ਇਹਦੀ ਆਪਾਂ ਵਿਚਾਰ ਸਮਝਦੇ ਜਾਣਾ ਵਾ, ਤਾਂ ਕਿ ਸਾਨੂੰ ਪਤਾ ਲੱਗੇ। ਹੁਣ ਸੋਚੋ, ਭਾਈ ਬਲਵੰਡ ਵਰਗੀ ਸ਼ਖਸੀਅਤ ਇਹ ਉਚਾਰਨ ਕਰ ਰਹੀ ਹੈ, ਜੇ ਪਹਿਲੀ ਪੌੜੀ ਦੇ ਵਿਚਾਰ ਸਾਂਝੇ ਕੀਤੇ ਨੇ, ਕੱਲ੍ਹ ਤੋਂ ਆਪਾਂ ਦੂਜੀ ਪੌੜੀ, ਫਿਰ ਇਹਦਾ ਤੀਜੀ ਪੌੜੀ, ਇੱਕ ਇੱਕ ਪੌੜੀ ਕਰਕੇ ਆਪਾਂ ਇਹਨੂੰ ਸਮਝਦੇ ਜਾਣਾ, ਵਿਚਾਰਦੇ ਜਾਣਾ। ਕਿੰਨੇ ਸੋਹਣੇ ਮੋਤੀ ਪਰੋਏ ਨੇ, ਕਿੰਨੀਆਂ ਸੋਹਣੀਆਂ ਵਿਚਾਰਾਂ ਸਾਨੂੰ ਬਖਸ਼ਿਸ਼ ਕੀਤੀਆਂ ਨੇ ਕਿ ਅਸੀਂ, ਅਤੇ ਇਹਤੋਂ ਇੱਕ ਗੱਲ ਦਾ ਪਤਾ ਲੱਗ ਗਿਆ ਵੀ ਇਹ ਬਹੁਤ ਉੱਚੀ ਸੋਚ ਦੇ ਮਾਲਕ ਸੀ, ਜਿਨ੍ਹਾਂ ਦੀ ਇਸ ਵਿਚਾਰਧਾਰਾ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਖੁਦ ਪ੍ਰਵਾਨ ਕੀਤਾ ਅਤੇ ਯੋਗ ਥਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਿੱਤਾ, ਅਤੇ ਪੂਰਾ ਇਤਿਹਾਸ ਵੀ ਨਾਲ ਐਨ ਸੋਹਣੇ ਤਰੀਕੇ ਨਾਲ, ਵੀ ਜਿਹੜੇ ਭਰਮ ਭੁਲੇਖੇ ਸੀ ਭਾਈ, ਵੀ ਕੋਈ ਇਹ ਨਾ ਕਹੇ ਵੀ ਕਿੱਦਾਂ ਬਾਬਾ ਲਹਿਣਾ ਜੀ ਗੁਰਿਆਈ ਕਿੱਦਾਂ ਮਿਲੀ ਹੈ, ਕਿੱਦਾਂ ਉਹਨਾਂ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਚੱਕੀ ਹੈ, ਸਾਰਾ ਕੁਝ ਪੇਸ਼ ਕੀਤਾ ਕਿ ਗੁਰੂ ਦੀ ਮੱਤ ਰੂਪ ਤਲਵਾਰ ਨੇ ਉਹਦੇ ਪਹਿਲੇ ਅੰਦਰ ਦਾ ਸਾਰਾ ਜੀਵਨ ਹੂੰਝ ਕੇ ਬਾਹਰ ਕਰ ਦਿੱਤਾ, ਇੱਕ ਨਵਾਂ ਜੀਵਨ ਬਖਸ਼ਿਸ਼ ਕੀਤਾ, ਜਿਹੜਾ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਣੀ ਨੀਵ ਦੇ ਵਾਲੀ ਗੱਲ ਬਣ ਗਈ। ਅਤੇ ਗੁਰੂ ਨੇ ਚੇਲੇ ਰਹਿ ਰਾਸ ਕੀ, ਲੋਕ ਹਮੇਸ਼ਾ ਹੀ ਪੈਰੋਕਾਰ ਜਿਹੜੇ ਚੇਲੇ ਹੁੰਦੇ ਸੀ ਉਹ ਹੀ ਆਪਣੇ ਗੁਰੂ ਅੱਗੇ ਝੁਕਦੇ ਆਏ, ਪਰ ਪਹਿਲੀ ਵਾਰੀ ਹੋਇਆ ਕਿ ਅੱਜ ਉਸਤਾਦ, ਅੱਜ ਟੀਚਰ, ਅੱਜ ਗੁਰੂ, ਅੱਜ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਬਣਾ ਕੇ ਉਹਨਾਂ ਅੱਗੇ ਬਾਣੀ ਦੀ ਪੋਥੀ ਰੱਖ ਕੇ ਉਹਨਾਂ ਅੱਗੇ ਸਿਜਦਾ ਕਰ ਰਹੇ ਨੇ। ਅਤੇ ਜੋ ਤੁਹਾ ਜੁਗਤ ਸਾਹਿ ਸਹਿ ਕਾਇਆ, ਫਿਰ ਪਲਟੀਏ ਆਪਾਂ ਅਗਲੀ ਪੌੜੀ ਵਿੱਚ ਸਮਝਾਂਗੇ ਵੀ ਕਿੱਦਾਂ। ਸਵਾਲ ਵੀ ਕਈਆਂ ਕੀਤੇ ਹੋਣਗੇ ਵੀ ਤੁਸੀਂ ਫਰਕ ਵੇਖਿਆ,
ਬਾਬਾ ਬੁੱਢਾ ਜੀ ਨੂੰ ਕਈਆਂ ਪੁੱਛਿਆ ਹੋਏਗਾ ਵੀ ਤੁਸੀਂ ਪਹਿਲੇ ਗੁਰੂ ਦੀ ਸੰਗਤ ਕੀਤੀ, ਜਿਵੇਂ ਭਾਈ ਬਲਵੰਤ ਅਤੇ ਭਾਈ ਸੱਤਾ ਜੀ ਨੇ ਗੁਰੂ ਅੰਗਦ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਸੰਗਤ ਮਾਣੀ ਹੈ। ਇੱਦਾਂ ਸਤਿਕਾਰਯੋਗ ਬਾਬਾ ਬੁੱਢਾ ਜੀ ਨੇ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਸੰਗਤ ਕੀਤੀ ਹੈ। ਸਿੱਖ ਸਵਾਲ ਆਮ ਲੋਕ ਸਵਾਲ ਤਾਂ ਕਰਦੇ ਹੋਣਗੇ, ਪਰ ਜਵਾਬ ਉਹਨਾਂ ਦਿੱਤਾ ਕਹਿੰਦੇ ਨਾ ਭਾਈ ਫਰਕ ਲੱਗਾ ਹੀ ਕੋਈ ਨਹੀਂ, ਗੁਰੂ ਦੇ ਸ਼ਬਦ ਨੇ ਇਹੋ ਜਿਹਾ ਜੀਵਨ ਬਣਾ ਦਿੱਤਾ ਕਿ ਅਸੀਂ ਗੁਰੂ ਅੰਗਦ ਸਾਹਿਬ ਜੀ ਦੇ ਵਿੱਚੋਂ ਹੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦੇ ਰਹੇ ਹਾਂ। ਆਓ ਪੜ੍ਹੀਏ ਸਮਝੀਏ ਵਿਚਾਰੀਏ ਅਤੇ ਅਸੀਂ ਇਹਨਾਂ ਮਹਾਨ ਯੋਧੇ ਜਿਹੜੇ, ਮੈਂ ਤਾਂ ਇਹ ਯੋਧੇ ਤਾਂ ਕਹਿੰਦਾ ਵੀ ਇਹਨਾਂ ਨਾਲ ਅਸੀਂ ਬੜਾ ਕੁਝ ਕੂੜ ਕਬਾੜ ਅਸੀਂ ਜੋੜਿਆ ਹੋਇਆ ਵੀ ਉਹ ਇੱਦਾਂ ਰੁੱਸ ਗਏ ਪੈਸੇ ਪੱਖੋਂ, ਫਿਰ ਇੱਦਾਂ ਭਾਈ ਲੱਦਾ ਜੀ ਉਹਨਾਂ ਨੂੰ ਲੈ ਕੇ, ਇਹ ਗੱਲਾਂ ਬਾਅਦ ਵਿੱਚ ਜੋੜੀਆਂ ਗਈਆਂ ਹੋਈਆਂ ਨੇ ਉਦਾਸੀਆਂ ਵੱਲੋਂ, ਇਹ ਵਾਸਤਵ ਵਿੱਚ ਸੱਚਾਈ ਨਹੀਂ ਹੈ। ਆਓ ਬਾਣੀ ਪੜ੍ਹੀਏ ਸਮਝੀਏ ਅਤੇ ਗੁਰੂ ਦੇ ਉਪਦੇਸ਼ਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਡੁੱਲ ਡੁੱਲ ਤੁਸੀਂ ਅੱਗੇ ਜਾ ਕੇ ਵੇਖਿਓ, ਭਾਈ ਬਲਵੰਤ ਅਤੇ ਭਾਈ ਸੱਤਾ ਜੀ ਇਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਵਾਰ ਜਿਹੜੀ ਆ ਨਾ, ਇਹਦੇ ਵਿੱਚੋਂ ਗੁਰੂ ਪ੍ਰਤੀ ਪਿਆਰ ਡੁੱਲ ਡੁੱਲ ਪੈ ਰਿਹਾ, ਮਤਲਬ ਉੱਪਰੋਂ ਉੱਪਰੋਂ ਨਹੀਂ ਅੰਦਰੋਂ ਐਂ ਰੂਹ ਤੋਂ ਅੰਦਰੋਂ ਬਹਿ ਕੇ ਉਹਨਾਂ ਨੇ ਇਹ ਗੱਲਾਂ ਗੁਰੂ ਦੇ ਪ੍ਰਤੀ ਜਿਹੜੀਆਂ ਉਚਾਰਨ ਕੀਤੀਆਂ ਨੇ। ਆਓ ਪੜ੍ਹੀਏ ਸਮਝੀਏ ਵਿਚਾਰੀਏ ਅਤੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਣੀ ਜ਼ਿੰਦਗੀ ਨੂੰ ਚਿੰਤਾਵਾਂ ਝੋਰਿਆਂ ਵਿੱਚੋਂ ਬਾਹਰ ਕੱਢ ਕੇ ਵਧੀਆ ਜੀਵਨ ਜਿਉਣ ਦਾ ਯਤਨ ਕਰੀਏ। ਸਾਰਿਆਂ ਦਾ ਧੰਨਵਾਦ ਜੀ, ਅਦਬ ਸਤਿਕਾਰ ਨਾਲ ਫਤਿਹ ਬੁਲਾਓ, ਬੜੇ ਪਿਆਰ ਨਾਲ ਆਖੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।